ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਦੇ ਲਈ ਅਤੇ ਬਹਿਬਲ ਕਲਾ ਗੋਲੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਦੇ ਲਈ ਸੁਖਪਾਲ ਸਿੰਘ ਖਹਿਰਾ ਦਾ ਜਿਹੜਾ ਕੋਟਕਪੁਰਾ ਤੋਂ ਬਰਗਾੜੀ ਜਾਣ ਵਾਲਾ ਇਨਸਾਫ ਮਾਰਚ ਸੀ, ਉੱਥੇ ਦ ਖਾਲਸ ਟੀ ਵੀ ਦੀ ਟੀਮ ਪਹੁੰਚ ਚੁੱਕੀ ਹੈ। ਸਾਰਾ ਦਿਨ ਜਿਹੜਾ ਪਲ ਪਲ ਦੀ ਖਬਰ ਜਿਹੜੀ ਹੈ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਠਾਠਾ ਮਾਰਦਾ ਇਕੱਠ ਹੈ ਜਿਹੜਾ ਅੱਜ ਸ਼ੁਰੂਆਤ ਹੈ, ਬੇਸ਼ੱਕ ਬਹੁਤ ਵੱਡਾ ਇਕੱਠ ਜਿਹੜਾ ਇਸ ਦਾਣਾ ਮੰਡੀ ਕੋਟਕਪੁਰਾ ਵਿੱਚ ਹੋ ਚੁੱਕਿਆ। ਤੁਸੀਂ ਦੇਖ ਸਕਦੇ ਹੋ ਸਟੇਜ ਸੱਜੀ ਹੋਈ ਹੈ, ਢਾਡੀ ਸਿੰਘ ਜਿਹੜੇ ਆ ਸਿੱਖ ਕੌਮ ਦੇ ਜਿਹੜੇ ਯੋਧਾ ਦੀਆਂ ਵਾਰਾਂ ਗਾ ਰਹੇ ਨੇ। ਜਿੰਨੀ ਪੰਡਾਲ ਦੇ ਵਿੱਚ ਸੰਗਤ ਬੈਠੀ ਆ ਉਸ ਤੋਂ ਕਈ ਗੁਣਾ ਜਿਹੜੀ ਸੰਗਤ ਆ ਉਹ ਦਾਣਾ ਮੰਡੀ ਤੋਂ ਬਾਹਰ ਹੈ। ਇਸ ਤੋਂ ਅੱਗੇ ਜਿਹੜਾ ਕਾਫਲਾ ਇਹ ਚੱਲਦਾ ਹੋਇਆ ਬਰਗਾੜੀ ਮੋਰਚੇ ਦੇ ਵਿੱਚ ਪਹੁੰਚ ਗਿਆ, ਜਿੱਥੇ ਕਿ ਸਰਬੱਤ ਖਾਲਸਾ ਦੇ ਆਗੂ ਜੈਤਰ ਭਾਈ ਧਿਆਨ ਸਿੰਘ ਜੀ ਮੰਡ, ਭਾਈ ਬਲਜੀਤ ਸਿੰਘ ਦਾਦੂਵਾਲ ਅਤੇ ਹੋਰ ਬਹੁਤ ਸਾਰੇ ਜਿਹੜੇ ਸਰਬੱਤ ਖਾਲਸਾ ਦੇ ਆਗੂ ਉੱਥੇ ਮੋਰਚਾ ਲਾਏ ਬੈਠੇ ਨੇ।